ਹਾਂਜੀ ਰਜਿੰਦਰ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ ਤੰਦੂਰ ਦੀ। ਇੰਡੀਅਨ ਤੰਦੂਰ ਜਿਨ੍ਹਾਂ ਦੇ ਵਿੱਚ ਆਪਾਂ ਨਾਨ ਬ੍ਰੈਡ ਬਣਾਉਣੇ ਆ, ਪਲੱਸ ਉਹਨਾਂ ਦੇ ਵਿੱਚ ਆਪਾਂ ਚਿਕਨ ਟਿੱਕਾ ਹੋ ਗਿਆ, ਕਬਾਬਸ ਹੋ ਗਏ ਜਾਂ ਕਟਲੇਟਸ ਹੋ ਗਏ ਜਿਹੜੇ ਆਪਾਂ ਬਣਾਉਣੇ ਆ। ਆਪਾਂ ਉਹਨਾਂ ਦੇ ਟੈਂਪਰੇਚਰ ਬਾਰੇ ਅੱਜ ਗੱਲ ਕਰਨੀ ਹੈ ਕਿ ਤੁਸੀਂ ਮੈਨੂੰ ਦੱਸ ਸਕਦੇ ਹੋ ਨਾਨ ਬਣਾਉਣ ਵਾਸਤੇ ਕੀ ਟੈਂਪਰੇਚਰ ਹੁੰਦਾ ਵਾ ਤੰਦੂਰ ਦਾ, ਐਂਡ ਜਿੰਨੇ ਵੀ ਟਿੱਕਾਸ ਹੋ ਗਏ, ਕਬਾਬਸ ਹੋ ਗਏ, ਉਹਨਾਂ ਨੂੰ ਬਣਾਉਣ ਵਾਸਤੇ ਉਹਨਾਂ ਦਾ ਟੈਂਪਰੇਚਰ ਕੀ ਹੁੰਦਾ ਤੰਦੂਰ ਦਾ, ਇੰਡੀਅਨ ਤੰਦੂਰ ਦਾ, ਚਾਹੇ ਉਹ ਗੈਸ ਤੇ ਹੋਵੇ ਚਾਹੇ ਉਹ ਕੋਲੇ ਦਾ ਥੋੜਾ ਜਿਹਾ ਉੱਪਰ ਥੱਲੇ ਹੋ ਸਕਦਾ ਟੈਂਪਰੇਚਰ, ਬਟ ਹੇਅਰ ਵੀ ਆਰ ਟਾਕਿੰਗ ਅਬਾਊਟ ਗੈਸ ਕਲੇ ਓਵਨ ਇੰਡੀਅਨ ਤੰਦੂਰ। ਜਿਹੜਾ ਆਪਣਾ ਗੈਸ ਦਾ ਟੈਂਪਰੇਚਰ ਹੁੰਦਾ ਨਾ, ਉਹ ਮੋਸਟਲੀ ਆਪਣਾ 250 to 75 ਲੱਗੇ ਹੁੰਦਾ ਹੈ। ਮਤਲਬ ਆਪਾਂ ਜੋ ਨਾਨ ਲਾਉਂਦੇ ਨੇ, ਜਿਹੜੇ ਪਕੌੜੇ ਨਾਨ ਹੁੰਦੇ, ਮਤਲਬ ਕੰਨ ਦਾ ਆਪਾਂ ਇਹਦੇ ਟੈਂਪਰੇਚਰ 275 ਲੱਗੇ ਹੋਣਾ ਚਾਹੀਦਾ ਹੈ। ਓਕੇ, ਹਾਂਜੀ। ਤੇ ਆਪਣੇ ਕਬਾਬਸ ਦੇ ਕਬਾਬ ਤੇ ਹਾਂਜੀ, ਕਬਾਬ ਦੇ ਮਤਲਬ ਆਪਣਾ ਥੋੜਾ ਟੈਂਪਰੇਚਰ ਡਾਊਨ ਹੋਵੇ, ਜਿਹੜਾ 250 ਲੱਗੇ, ਕਿਉਂਕਿ ਜਿਹੜਾ ਆਪਾਂ ਜਿਹੜਾ 275 ਚਲਾਵਾਂਗੇ ਤੇ ਕਬਾਬ ਸੜੂਗਾ, ਮਤਲਬ ਬਾਹਰੋਂ ਅੰਦਰੋਂ ਕੁੱਕ ਨਹੀਂ ਹੋਊਗਾ। ਠੀਕ ਹੈ ਜੀ। ਤੇ ਟੈਂਪਰੇਚਰ ਥੋੜਾ ਡਾਊਨ ਹੋਣਾ ਚਾਹੀਦਾ। ਓਕੇ, ਤਾਂ ਆਪਣਾ ਮਤਲਬ ਉਸ ਹਿਸਾਬ ਨਾਲ ਸੈੱਟ ਕਰਦੇ ਰਹਿਣਾ ਚਾਹੀਦਾ ਕਿ ਘੱਟ ਵੱਧ ਆਪਣੇ ਹਿਸਾਬ ਨਾਲ। ਓਕੇ, ਜਦੋਂ ਵੀ ਆਪਾਂ ਨਾਨ ਲਾਉਨੇ ਆ ਟੈਂਪਰੇਚਰ ਹੈਜ਼ ਟੂ ਬੀ ਹਾਈ। ਯੈਸ। ਠੀਕ ਹੈ, ਜਿਹੜਾ ਟੈਂਪਰੇਚਰ ਹੋਣਾ ਚਾਹੀਦਾ ਨਾਨ ਵਾਸਤੇ ਉਹ ਹੋਣਾ ਚਾਹੀਦਾ ਵਾ 275 ਤੋਂ ਜਾਂ 280 ਡਿਗਰੀ ਤੋਂ ਲੈ ਕੇ 210 ਜਾਂ 280 ਡਿਗਰੀਜ਼ ਤੋਂ ਲੈ ਕੇ 310 ਔਰ 20। ਓਕੇ। ਔਰ ਅਗਰ ਤੁਸੀਂ ਮੰਨ ਲਓ ਕੈਟਰਿੰਗ ਦਾ ਕਿਸੇ ਦਾ ਫੂਡ ਕਰ ਰਹੇ ਹੋ, ਯੂ ਨੀਡ ਟੂ ਮੇਕ ਲੋਟ ਆਫ ਨਾਨਸ, ਤਾਂ ਨਾਨ ਤੰਦੂਰ ਜਲਦੀ ਠੰਡਾ ਹੋ ਜਾਊਗਾ ਜੇ ਤੁਸੀਂ ਨਾਨ ਘੱਟ ਟੈਂਪਰੇਚਰ ਤੇ ਰੱਖਿਆ। ਇਟ ਕੈਨ ਗੋ ਅਬਾਊਟ 340, ਬਟ ਜਦੋਂ ਵੀ ਨਾਨ ਲਾਉਣੇ ਇਟ ਹੈਜ਼ ਟੂ ਬੀ ਬਿਟਵੀਨ 280 to 320। ਓਕੇ। ਜਦੋਂ ਵੀ ਤੁਸੀਂ ਟਿੱਕਾਸ ਵਗੈਰਾ ਕੁੱਕ ਕਰਨੇ ਆ, ਕਬਾਬਸ ਕੁੱਕ ਕਰਨੇ ਆ, ਉਹਦਾ ਟੈਂਪਰੇਚਰ ਹੋਣਾ ਚਾਹੀਦਾ ਰਫਲੀ ਫਰੋਮ 240 to 260 ਔਰ 280, ਨੋਟ ਮੋਰ ਦੈਨ ਦੈਟ। ਉਹਦੇ 240 ਦੇ ਵਿੱਚ ਜੇ ਤੁਸੀਂ ਕੁੱਕ ਕਰੋਗੇ ਤਾਂ ਤੁਹਾਡੇ ਜਿਹੜੇ ਟਿੱਕਾਸ ਹੈਗੇ ਉਹ ਬਰਨ ਨਹੀਂ ਹੋਊਗੇ, ਮਤਲਬ ਸੜੂਗੇ ਨਹੀਂ, ਪਰਫੈਕਟ ਸ਼ੇਪ ਦੇ ਨਾਲ ਤੇ ਵਧੀਆ ਟੈਂਪਰੇਚਰ ਦੇ ਨਾਲ ਕੁੱਕ ਹੋਣਗੇ। ਔਰ ਗੁੱਡ, ਲੱਗ ਗਿਆ ਟੈਂਪਰੇਚਰ ਪਤਾ? ਯੈਸ। ਥੈਂਕ ਯੂ। ਥੈਂਕ ਯੂ।